Channel Y. Channel Y. A South Asian Canadian channel. The biggest South Asian media group. Y Media. Y Media. Y Media has newspaper, midweek, radio, South Asian Pulse. Hi, I'm Amitabh Bachchan and you're listening to South Asian Pulse. Hi, this is Amir Khan and you're listening to South Asian Pulse. Television. You are watching Channel Y. Channel Y. A South Asian Canadian channel. Online, southasiandaily.com. The biggest South Asian media group, Y Media. मैं डॉक्टर बजाज तुहाडे लई लेके आ रहा हाँ योर हेल्थ। मैं वादा करता हूँ कि योर हेल्थ शो में मैं सच कहूंगा और सच के सिवा कुछ नहीं कहूंगा। मैं बलबीर सोई रजिस्टर्ड डेंटल हाइजेनिस्ट योर हेल्थ शो विच डॉक्टर बजाज का साथ दूंगी। सच जो आपकी सेहत को बरकरार रखे। मैं गगन रजिस्टर्ड नर्स, अमन रजिस्टर्ड डाइटिशियन, रचना रजिस्टर्ड नर्स, योर हेल्थ टीवी शो दे विच तुहाड़ियां सेहत अते खुराक संबंधी गलतफहमियां नूं दूर करांगे। डोंट मिस योर हेल्थ ओनली ऑन चैनल Y। हैलो सत श्री अकाल नमस्कार आदाब तुहाडा सारिआं दा योर हेल्थ टीवी शो दे विच बहुत बहुत स्वागत है। मैं गगनदीप गिल तुहाडे लई एक योर हेल्थ टीवी शो दा नवां एपीसोड लैके हाजिर हैगी हाँ। तो अज दा जिहड़ा टीवी शो हैगा वह बड़ा ही मतलब सीजनल हैगा कि बहुत ही आपां टाइमली यह टॉपिक तुहाडे लई लैके आए हैगे हैं ताकि तुसीं इस टॉपिक दे बारे विच होर जानकारी हासिल करके अपनी सेहत नूं बरकरार रख सकूं। तो आज का जो टॉपिक हैगा जिस दे उत्ते आपां डिस्कशन करनी हैगी वो हैगा वा फ्लू ते कोल्ड दे उपर। तो इस टॉपिक दे उत्ते होर आपां इनफॉर्मेशन देने लई अपने नाल बहुत ही वैल क्वालिफाइड डॉक्टर जुड़ने जा रहे हैगे ने, डॉक्टर सचिन बत्रा जो कि जिन्होंने अपनी MBBS दी जिहड़ी एजुकेशन हैगी है वो कंप्लीट की है मैनीपॉल यूनिवर्सिटी तो इंडिया दे विचों। तो फिर उन्होंने जिहड़ी अपनी रेजिडेंसी दी जो स्टडीज़ हैगियां ने वह फिनिश कीतियां ने US तो। ते पिछले 5 सालों तो वह GTA दे एरिए दे विच एज अ जनरल प्रैक्टिशनर एज अ फैमिली डॉक्टर अपनी कम्यूनिटी नूं सेवा प्रोवाइड कर रहे हैगे ने। उन्हां दा अज आपां टीवी शो दे विच स्वागत करते हैगे हां। डॉक्टर बत्रा वेलकम टू द शो। थैंक यू विवन तुहाडा ते वाई चैनल दा मैनूं इनवाइट करने वास्ते सो दैट मैनूं अपॉर्चुनिटी मिली है अज फ्लू दे टॉपिक नू डिस्कस करना उसका ट्रीटमेंट एंड प्रिवेंशन दा डिस्कशन दा। थैंक यू डॉक्टर बत्रा। डॉक्टर बत्रा इस टॉपिक नू अपना होर डिस्कस करते हुए तुसी मैंने दसो कि जड़ा फ्लू हुंदा हैगा वा उसका की कारण हैगा वा फ्लू हुंदा की हैगा एक्चुअली। सो फ्लू एक ब्रॉड टर्म हैगी खांसी जुकाम कॉमनली लोग कहते हैं तो इस टाइम अराउंड ऑफ द ईयर रोज़ लोगों को होना शुरू हो जाता है काफ़ी ज़्यादा पॉपुलेशन होती है बट इट इज़ वायरल ए वायरल इलनेस हैगी ज़्यादातर एंड एक ऐसी इलनेस है जो एक तो दूसरे परसन नू स्प्रेड हो सकती है जी। तो मतलब कि जड़ा वायरल हैगा वा वायरस जड़ा हैगा वा यह मतलब कि ठंड दे विच एक्टिवेट हुंदा वा जिन्हों आप कई बार पंजाबी दे विच कहने भी ठंड लग गई। हाँ जी राइट ए सिमिलर चीज़ हैगी है सिमिलर है ठंड विच ज़्यादा होंदा इस एरिया विच वैसे पूरे साल प्रिविलेंट रहिंदा है पर कुछ एरियाज विच ठंड विच ज़्यादा प्रिविलेंट होंदा है। तो फ्लू जड़ी टर्म है जिस तरह मैं पहले क्या है इज़ अ ब्रॉड टर्म पर ज़्यादा जड़ा इस विच वायरस इस टाइम अराउंड फैलता है वो इन्फ्लुएंजा वायरस है जो कि ज़्यादा खतरनाक हैगा तो ज़्यादा इन्फेक्शन करता है। तो उस दो टाइप्स हैं इन्फ्लुएंजा A and B जो ज़्यादा पॉपुलर है पर कई अदर वायरसेस भी इस टाइप दी इलनेस कर सकते हैं जी। सो जो इन्फ्लुएंजा हैगा वा वह क्यों डेंजरस हैगा कि वह अपनी बॉडी नू किस तरह अफेक्ट करता हैगा वा। सो वायरस तुहाडी बॉडी च कॉन्टैक्ट नाल आंदा है तुसी कोई खांस रहे किसी ने अपनी कॉफ की है तो उसके हाथ नाल
ਡੋਰ ਹੈਂਡਲਸ ਕਾਮਨ ਯੂਜ਼ ਆਬਜੈਕਟਸ ਨਾਲ ਵੀ ਸਪਰੈਡ ਹੋ ਸਕਦਾ ਜੋ ਯੂਜੂਲੀ ਡਰੋਪਲੈਟ ਨਾਲ ਹੁੰਦਾ ਇੱਕ ਪਰਸਨ ਦੇ ਦੂਜੇ ਪਰਸਨ ਨਾਲ ਐਂਡ ਦੈਨ ਉਹ ਤੁਹਾਡੀ ਬਾਡੀ 'ਚ ਐਂਟਰ ਕਰਦਾ ਅਤੇ ਫਿਰ ਤੁਹਾਡੀ ਇਮਿਊਨ ਸਿਸਟਮ ਨਾਲ ਫਾਈਟ ਕਰਦਾ ਅਤੇ ਅਗਰ ਉਹ ਵਿਨ ਕਰਦਾ ਤਾਂ ਦੈਨ ਤੁਹਾਨੂੰ ਇਨਫੈਕਸ਼ਨ ਦੇ ਸਿਮਟਮਸ ਆਉਣਾ ਸ਼ੁਰੂ ਹੋ ਜਾਂਦੇ ਨੇ ਯੂਜੂਲੀ ਸਿਮਟਮਸ ਸਡਨ ਆਉਂਦੇ ਨੇ ਅਤੇ ਪੇਸ਼ੈਂਟ ਯੂਜੂਲੀ ਆ ਕੇ ਪ੍ਰਜੈਂਟ ਕਰਦਾ ਕਿ ਕੱਲ੍ਹ ਮੈਂ ਬਿਲਕੁਲ ਠੀਕ ਸੀ ਅੱਜ ਸਵੇਰ ਤੋਂ ਜਾਂ ਸ਼ਾਮ ਤੋਂ ਮੈਨੂੰ ਅਚਾਨਕ ਨਾਲ ਦਰਦ ਹੋਣਾ ਸ਼ੁਰੂ ਹੋ ਗਿਆ ਹੈ ਸਰੀਰ ਵਿੱਚ ਦਰਦ ਹੈ ਬੁਖਾਰ ਜੈਸੀ ਫੀਲਿੰਗ ਹੈ ਸਿਰ ਦਰਦ ਆ ਰਿਹਾ ਹੈ ਅੱਖਾਂ 'ਚ ਜਲਨ ਆਉਂਦੀ ਹੈ ਵੀਕਨੈਸ ਆਉਂਦੀ ਹੈ ਕੁਛ ਲੋਕਾਂ ਨੂੰ ਡਿਜ਼ੀਨੈਸ ਆਉਂਦੀ ਹੈ ਅਤੇ ਬੱਚਿਆਂ ਨੂੰ ਕਈ ਵਾਰ ਵੋਮਿਟਿੰਗ ਆਉਂਦੀ ਹੈ ਤਾਂ ਇਸ ਟਾਈਪ ਦੀ ਸਡਨ ਪ੍ਰੈਜੈਂਟੇਸ਼ਨ ਜ਼ਿਆਦਾਤਰ ਫਲੂ ਨੂੰ ਫੇਵਰ ਕਰਦੀ ਹੈ ਜੀ ਤਾਂ ਫਿਰ ਜਿਹੜਾ ਕੋਲਡ ਹੁੰਦਾ ਇਹ ਮਾਈਲਡ ਹੁੰਦਾ ਵਾ ਮਤਲਬ ਕਿ ਐਜ਼ ਕੰਪੇਅਰ ਟੂ ਦ ਫਲੂ ਕੋਮਨ ਕੋਲਡ ਯੈਸ ਮਾਈਲਡ ਹੁੰਦਾ ਪਰ ਅਗਰ ਫਲੂ ਲਾਈਕ ਇਲਨੈਸ ਇਨਫਲੂਐਂਜ਼ਾ ਲਾਈਕ ਇਲਨੈਸ ਆਉਂਦੀ ਹੈ ਉਹ ਸਟਰੋਂਗ ਆਉਂਦੀ ਹੈ ਅਤੇ ਡਿਪੈਂਡਿੰਗ ਕਿਸ ਨੂੰ ਆਈ ਹੈ ਛੋਟੇ ਬੱਚੇ ਅਤੇ ਵੱਡੇ ਉਮਰ ਦੇ ਲੋਕ ਜੋ 65 ਸਾਲ ਤੋਂ ਜ਼ਿਆਦਾ ਹੈਗੇ ਉਹਨਾਂ ਨੂੰ ਜ਼ਿਆਦਾ ਸਟਰੋਂਗ ਆ ਸਕਦੀ ਹੈ ਉਹ ਜ਼ਿਆਦਾ ਸਿੱਕ ਹੋ ਸਕਦੇ ਹਨ ਵਰਕਿੰਗ ਗਰੁੱਪ ਥੋੜ੍ਹਾ ਬੈਟਰ ਹੈਂਡਲ ਕਰਦਾ ਹੈ ਪਰ ਸਿੱਕ ਕੋਈ ਵੀ ਜ਼ਿਆਦਾ ਹੋ ਸਕਦਾ ਹੈ ਫਲੂ ਤੁਹਾਨੂੰ ਕਾਫੀ ਸਿੱਕ ਕਰ ਸਕਦਾ ਹੈ ਜਾਂ ਹੋ ਸਕਦਾ ਹੈ ਕਿ ਡਿਪੈਂਡਿੰਗ ਤੁਹਾਡੇ ਅੰਦਰ ਕਿੰਨੀ ਇਮਿਊਨ ਪਾਵਰ ਹੈਗੀ ਐਂਡ ਦੈਨ ਫਲੂ ਕਿੰਨਾ ਸਟਰੋਂਗ ਆਇਆ ਤੁਸੀਂ ਠੀਕ ਵੀ ਹੋ ਸਕਦੇ ਹੋ ਜੀ ਜੀ ਸੋ ਜਿਹੜੇ ਇਹ ਆਪਾਂ ਅਗਰ ਗੱਲ ਕਰੀਏ ਕੋਲਡ ਜਾਂ ਫਲੂ ਦੀ ਅਗਰ ਇਸ ਨੂੰ ਟ੍ਰੀਟ ਨਹੀਂ ਕੀਤਾ ਜਾਂਦਾ ਤਾਂ ਫਿਰ ਕਿਹੜੀਆਂ ਕੰਪਲੀਕੇਸ਼ਨਸ ਆਪਾਂ ਨੂੰ ਆ ਸਕਦੀਆਂ ਨੇ ਫਲੂ ਸਰੀਰ ਦੀ ਸ਼ਕਤੀ ਨੂੰ ਕੰਮ ਕਰ ਦਿੰਦਾ ਅਤੇ ਪੇਸ਼ੈਂਟ ਡਿਪੈਂਡਿੰਗ ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਕਿ ਡਿਫਰੈਂਟ ਏਜ ਗਰੁੱਪ ਡਿਫਰੈਂਟ ਹੈਲਥ ਸਟੇਟਸ ਪੇਸ਼ੈਂਟ ਦੀ ਡਿਫਰੈਂਟ ਹੈਲਥ ਕੰਡੀਸ਼ਨਸ ਉਹ ਸਾਰੀ ਚੀਜ਼ਾਂ ਇਫੈਕਟ ਕਰਦੀਆਂ ਹਨ ਕਿ ਫਲੂ ਕਿਸ ਮਾਤਰਾ ਦਾ ਆਇਆ ਅਤੇ ਪੇਸ਼ੈਂਟ ਦੀ ਅੰਦਰੂਨੀ ਹਾਲਤ ਕਿਸ ਤਰ੍ਹਾਂ ਹੈਗੀ ਯੰਗ ਪੇਸ਼ੈਂਟ ਬੈਟਰ ਹੈਂਡਲ ਕਰਦਾ ਅਗਰ ਪੇਸ਼ੈਂਟ ਸਿੱਕ ਹੈ ਤਾਂ ਉਸਨੂੰ ਡਾਇਬਟੀਜ਼ ਹੈ ਐਸਥਮਾ ਹੈ ਹਾਰਟ ਡਿਜ਼ੀਜ਼ ਹੈ ਲਿਵਰ ਡਿਜ਼ੀਜ਼ ਹੈ ਕੋਈ ਵੀ ਲੰਬੀ ਬਿਮਾਰੀ ਹੈ ਤਾਂ ਉਸਨੂੰ ਇਫੈਕਟ ਜ਼ਿਆਦਾ ਕਰੇਗਾ ਅਤੇ ਉਸਨੂੰ ਸਿੱਕ ਕਰ ਸਕਦਾ ਕੁਛ ਪੇਸ਼ੈਂਟ ਕੰਪਲੀਕੇਟ ਹੋ ਕੇ ਨਿਮੋਨੀਆ ਹੋ ਸਕਦਾ ਬੱਚਿਆਂ ਨੂੰ ਏਅਰ ਇਨਫੈਕਸ਼ਨਸ ਹੋ ਸਕਦੇ ਹਨ ਛੋਟੇ ਬੱਚਿਆਂ ਨੂੰ ਵੀ ਇਮਿਊਨਿਟੀ ਉੱਨੀ ਸਟਰੋਂਗ ਨਹੀਂ ਹੈ ਪਲੱਸ ਉਹਨਾਂ ਦੇ ਏਅਰਵੇ ਛੋਟਾ ਹੁੰਦਾ ਅਤੇ ਉਹ ਬਲੌਕ ਹੋ ਸਕਦਾ ਤਾਂ ਉਹਨਾਂ ਨੂੰ ਵੀ ਨਿਮੋਨੀਆ ਹੋ ਸਕਦਾ ਤਾਂ ਇਸ ਲਈ ਡਾਕਟਰ ਨੂੰ ਚੈੱਕ ਕਰਾਉਣਾ ਬਹੁਤ ਜ਼ਰੂਰੀ ਬਣਦਾ ਕਿਉਂਕਿ ਦੇ ਕੈਨ ਅਸਰਟੇਨ ਕਿ ਕਿੰਨ ਕਿਸ ਮਾਤਰਾ ਤੋਂ ਫਲੂ ਆਇਆ ਕਿੰਨਾ ਪੇਸ਼ੈਂਟ ਸਿੱਕ ਲੱਗ ਰਿਹਾ ਪੇਸ਼ੈਂਟ ਦੀ ਪੁਰਾਣੀ ਪ੍ਰੋਫਾਈਲ ਕਿਸ ਤਰ੍ਹਾਂ ਹੈਗੀ ਏਜ ਗਰੁੱਪ ਕੀ ਹੈਗੀ ਅਤੇ ਕਿੰਨਾ ਉਸਨੂੰ ਫਲੂ ਹੈ ਅਤੇ ਕਿੰਨੀ ਵਾਰ ਉਸਨੂੰ ਦੇਖਣਾ ਪੈ ਸਕਦਾ ਹੈ ਜਾਂ ਉਸਨੂੰ ਔਰ ਕੋਈ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੋ ਸਕਦੀ ਹੈ ਜੀ ਮਤਲਬ ਕਿ ਕਈ ਵਾਰ ਆਪਾਂ ਨੂੰ ਹੁੰਦਾ ਹੈਗਾ ਕਿ ਆਪਾਂ ਗਰਮ ਪਾਣੀ ਪੀ ਕੇ ਜਾਂ ਲਾਈਕ ਯੂ ਨੋ ਅਦਰਕ ਨਿੰਬੂ ਵਗੈਰਾ ਪੀ ਕੇ ਆਪਾਂ ਟਰਾਈ ਕਰਦੇ ਹਾਂ ਕਿ ਆਪਾਂ ਘਰ ਇਹ ਰੈਮਿਡੀਜ਼ ਨੂੰ ਯੂਜ਼ ਕਰਕੇ ਆਪਣੇ ਆਪ ਨੂੰ ਟ੍ਰੀਟ ਕਰ ਸਕੀਏ ਮਤਲਬ ਕਿ ਕਿਹੜਾ ਪੁਆਇੰਟ ਹੁੰਦਾ ਕਿ ਤੁਸੀਂ ਯੂ ਹੈਵ ਟੂ ਗੋ ਸੀ ਦ ਡਾਕਟਰ ਦੈਟਸ ਅ ਵੈਰੀ ਗੁੱਡ ਕੁਐਸਚਨ ਗਗਨ ਸੋ ਇਹ ਕਾਮਨਲੀ ਲੋਕ ਆਉਂਦੇ ਨੇ ਪੁੱਛਦੇ ਨੇ ਕਿ ਯੂ ਨੋ ਮੈਂ ਆਇਆ ਸੀ ਜਾਂ ਡਾਕਟਰ ਨੇ ਦੇਖਣਾ ਹੈ ਨਹੀਂ ਦੇਖਣਾ ਜਾਂ ਦੇਖ ਕੇ ਉਹਨਾਂ ਨੇ ਕੁਛ ਨਹੀਂ ਕੀਤਾ ਦਿਸ ਇਜ਼ ਵੇਅਰ ਵੀ ਆਰ ਗੋਇੰਗ ਤਾਂ ਯੂਜਲੀ ਅਗਰ ਫਲੂ ਮਾਈਲਡ ਹੈ ਥੋੜ੍ਹੀ ਬਹੁਤ ਖਾਂਸੀ ਹੈ ਬੁਖਾਰ ਥੋੜ੍ਹਾ ਜਿਹਾ ਹੈ ਬਹੁਤ ਹਾਈ ਨਹੀਂ ਆ ਰਿਹਾ ਐਂਡ ਓਵਰਆਲ ਫੀਲਿੰਗ ਇਜ਼ ਗੁੱਡ ਵਿਦ ਲਿਟਲ ਬਿਟ ਆਫ ਸਿਕਨੈਸ ਤਾਂ ਉਸਦੇ ਨਾਲ ਯੂ ਨੋ ਤੁਸੀਂ ਇੱਕ ਦੋ ਦਿਨ ਦੇਖ ਸਕਦੇ ਹੋ ਹੋਮ ਰੈਮਿਡੀਜ਼ ਵਰਕ ਅਤੇ ਵਾਈਟਾਮਿਨ ਸੀ ਲੈ ਸਕਦੇ ਹੋ ਪਾਣੀ ਖੂਬ ਪੀਣਾ ਚਾਹੀਦਾ ਛੋਟੇ ਬੱਚਿਆਂ 'ਚ ਟੈਂਪਰੇਚਰ ਕੰਟਰੋਲ ਇਜ਼ ਵੈਰੀ ਇੰਪੋਰਟੈਂਟ ਪਰ ਅਗਰ ਤਬੀਅਤ ਵਿਗੜ ਰਹੀ ਹੈ ਖਾਂਸੀ ਬਹੁਤ ਜ਼ਿਆਦਾ ਹੈ ਫੀਵਰ ਆ ਰਿਹਾ ਫੀਵਰ ਇਸ ਵਾਰ ਵਾਰ ਆਉਂਦਾ ਬਟ ਅਗਰ ਫੀਵਰ ਕਾਫੀ ਹੈ ਖਾਂਸੀ ਜ਼ਿਆਦਾ ਹੈ ਤਬੀਅਤ ਠੀਕ ਨਹੀਂ ਲੱਗ ਰਹੀ ਹੈ ਸਰੀਰ 'ਚ ਦਰਦ ਕਾਫੀ ਹੈ ਤਾਂ ਇੱਕ ਵਾਰ ਡਾਕਟਰ ਨੂੰ ਦਿਖਾਉਣਾ ਬਣਦਾ ਕਿਉਂਕਿ ਦੇ ਹੈਵ ਟੂ ਅਸੈਸ ਕਰਨ ਦੇ ਬਾਅਦ ਉਹ ਅਸਰਟਨ ਕਰਦੇ ਹਨ ਕਿ ਇਸ ਵਿੱਚ ਥਰੋਟ ਇਨਫੈਕਸ਼ਨ ਹੈਗਾ ਕਿਉਂਕਿ ਕਈ ਵਾਰ ਉਹ ਵੀ ਮਾਸਕ ਕਰ ਸਕਦਾ ਬੱਚਿਆਂ ਨੇ ਸਟ੍ਰੈਪ ਥਰੋਟ ਇਸ ਵਿੱਚ ਔਰ ਕੋਈ ਪ੍ਰੋਬਲਮ ਨਾ ਹੋਏ ਡੀਹਾਈਡਰੇਸ਼ਨ ਕਿੰਨਾ ਹਾਈਡਰੇਸ਼ਨ ਹੈ ਕਿੰਨਾ ਪਾਣੀ ਪੀ ਰਿਹਾ ਤਾਂ ਡਾਕਟਰ ਅਸੈਸਸ ਫਰੋਮ ਅ ਡਿਫਰੈਂਟ ਐਂਗਲ ਕਈ ਸਾਰੇ ਅਤੇ ਜਨਰਲ ਮੈਡੀਸਿਨ ਸਕੇਲ ਲੈ ਰਹੇ ਨੇ ਅਗਰ ਉਸ ਵਿੱਚ ਕੋਈ ਚੇਂਜਸ ਹੈਗੇ ਕਿਸ ਤਰ੍ਹਾਂ ਉਹ ਫੀਲ ਕਰ ਰਹੇ ਹਨ ਅਤੇ ਇਟਸ ਵੈਰੀ ਇੰਪੋਰਟੈਂਟ ਕਿ ਅਗਰ ਤੁਹਾਡੀ ਤਬੀਅਤ ਖਰਾਬ ਹੈ ਤੁਹਾਨੂੰ ਫੀਲ ਹੋ ਰਿਹਾ ਕਿ ਤੁਸੀਂ ਕਾਫੀ ਪਰੇਸ਼ਾਨ ਹੋ ਤਾਂ ਇਟਸ ਬੈਟਰ ਟੂ ਸੀ ਅ ਡਾਕਟਰ ਜਲਦੀ ਜੀ ਆਈ ਥਿੰਕ ਆਪਾਂ ਨੂੰ ਫੋਨ ਕਾਲ ਆ ਰਹੀ ਹੈ ਮੈਂ ਫੋਨ ਕਾਲ ਲੈਣਾ ਚਾਹਾਂਗੀ ਹੈਲੋ ਤੁਹਾਡਾ ਯੂਰ ਹੈਲਥ ਟੀਵੀ ਸ਼ੋਅ ਵਿੱਚ ਸਵਾਗਤ ਹੈ ਯੈਸ ਆਈ ਵਿਲ ਲਾਈਕ ਟੂ ਫਾਈਂਡ ਆਊਟ ਆਈ ਨੋ ਇਟਸ ਇਨ ਨੋਟ ਇਟਸ ਮਾਈ ਲੈਂਗੁਏਜ ਬਟ ਆਈ ਕੈਨ ਅੰਡਰਸਟੈਂਡ ਹੀ ਇਸ ਟਾਕਿੰਗ ਅਬਾਊਟ ਫਲੂ ਰਾਈਟ ਯੈਸ ਆਈ ਹੈਵ ਅ ਕੁਐਸਚਨ ਗੋ ਅਹੈਡ ਓਕੇ ਫॉर ਪਰਸਨ ਹੂ ਹੈਸ ਐਸਥਮਾ ਜੀ ਐਂਡ ਵਾਟ ਵੁੱਡ ਹੀ ਸੁਜੈਸਟ ਫॉर ਟੂ ਕੀਪ ਬ੍ਰੀਥਿੰਗ ਪ੍ਰੋਪਰਲੀ ਐਂਡ to keep out of that cold. Okay, so what you suggest for me? Okay, so your question is that if a person has asthma, what the person can do to avoid flu or cold?
Mm-hmm. To stay away from the cold. Okay, so I will definitely get you the answer. Thank you. Thank you for calling in. Thank you. Okay. ਸੋ ਜੋ ਆਪਣੇ ਵਿਊਅਰਸ ਨੇ ਕਾਲ ਕੀਤੀ ਹੈਗੀ ਉਹਨਾਂ ਨੇ ਪੁੱਛਿਆ ਹੈਗਾ ਕਿ ਉਹਨਾਂ ਨੂੰ ਐਸਥਮਾ ਹੈਗਾ ਵਾ ਅਤੇ ਫਿਰ ਉਹ ਐਸਥਮਾ ਤੋਂ ਬਚਣ ਦੇ ਵਾਸਤੇ ਕੀ ਕਰ ਸਕਦੇ ਹੈਗੇ ਨੇ ਹਾਂਜੀ ਡਾਕਟਰ ਬੱਤਰਾ ਤੁਸੀਂ ਕੀ ਕਹੋਗੇ ਸਿੰਸ ਸ਼ੀ ਆਸਕਡ ਅ ਕੁਐਸਚਨ ਇਨ ਇੰਗਲਿਸ਼ ਆਈ ਲਾਈਕ ਟੂ ਆਨਸਰ ਇਨ ਇੰਗਲਿਸ਼ ਫਸਟ ਸੋ ਐਸਥਮਾ ਇਨ ਇਟਸੈਲਫ ਇਜ਼ ਅ ਡਿਜ਼ੀਜ਼ ਵਿਚ ਕੈਨ ਮੇਕ ਅ ਪੇਸ਼ੈਂਟ ਪ੍ਰੋਨ ਟੂ ਗੈਟ ਫਲੂ ਐਂਡ ਇਫ ਸਮਬਡੀ ਗੈਟਸ ਮੇ ਗੈਟ ਕੰਪਲੀਕੇਟਡ ਮੇ ਐਂਡ ਅਪ ਹੈਵਿੰਗ ਨਿਮੋਨੀਆ So it is very important to prevent flu. So for prevention, the first of all thing will be to try to be aware of people around you who are sick. Cover the cough. Mm-hmm. Hand washing is very important. And take an yearly flu shot right towards the end of October as it gets available, because it is still the best preventive method to prevent flu. May not be perfect, but still it is the best preventive method to prevent flu. So this will be the right thing to do for an asthmatic, and if they are presenting with some flu-like symptoms which can exacerbate their asthma, they should see their doctor sooner than later. Thank you, Dr. Batra. I hope it answers. So thank you very much for calling in, and hopefully we answered your question. And now main tuhanu request karangi ki tusi agar eh answer Punjabi de vich translate kar dewo. Zarur. Se main ehi keh reha ki agar tuhanu asthma hega, te asthma ਵਾਲਾ ਪੇਸ਼ੈਂਟ ਹਮੇਸ਼ਾ ਉਸਨੂੰ ਧਿਆਨ ਰੱਖਣਾ ਹੈ ਕਿ ਕੋਈ ਵੀ ਚੀਜ਼ ਜਿਹੜੀ ਵੀ ਐਸਥਮਾ ਨੂੰ ਐਕਸੈਸਰਬੇਟ ਕਰ ਸਕਦੀ ਹੈ, ਮਤਲਬ ਕਿ ਉਹਨਾਂ ਨੂੰ ਅਟੈਕ ਡਾਲ ਸਕਦੀ ਹੈ, ਰੈਗੂਲਰ ਬੈਲੈਂਸ ਨੂੰ ਚੇਂਜ ਕਰ ਸਕਦੀ ਹੈ, ਜੋ ਕਿ ਯੂਜਲੀ ਇਨਹੇਲਰ ਨਾਲ ਉਹ ਮੇਨਟੇਨ ਕਰ ਦੇਣ, ਅਤੇ ਉਸ ਸਿਚੁਏਸ਼ਨ 'ਚ ਉਹਨਾਂ ਨੂੰ ਧਿਆਨ ਰੱਖਣਾ ਹੈ ਕਿ ਜਿਹੜੇ ਲੋਕ ਉਹਨਾਂ ਦੇ ਆਸ ਪਾਸ ਹੈਗੇ, ਅਗਰ ਉਹਨਾਂ ਨੂੰ ਫਲੂ ਲਾਈਕ ਹੈ ਤਾਂ ਉਹਨਾਂ ਨੂੰ ਧਿਆਨ ਨਾਲ ਉਹਨਾਂ ਨੂੰ ਦੱਸਣਾ ਹੈ ਕਿ ਆਈ ਹੈਵ ਐਸਥਮਾ, ਔਰ ਧਿਆਨ ਰੱਖਣਾ ਹੈ ਕਿ ਮੈਨੂੰ ਨਾ ਹੋ ਜਾਏ ਅਤੇ ਮੈਨੂੰ ਹੱਥ ਧੋਣ, ਉਹਨਾਂ ਨੂੰ ਵੀ ਐਜੂਕੇਟ ਕਰਨਾ ਅਤੇ ਅਵੋਇਡ ਕਰਨਾ ਡਾਇਰੈਕਟ ਕੰਟੈਕਟ ਇਫ ਪੋਸੀਬਲ। ਦੂਜੀ ਚੀਜ਼, ਫਲੂ ਵੈਕਸੀਨ ਬਹੁਤ ਇੰਪੋਰਟੈਂਟ ਹੈਗੀ, ਕਿਉਂਕਿ ਉਹੀ ਇੱਕ ਪ੍ਰੀਵੈਂਟਿਵ ਮੈਥਡ ਹੈਗਾ ਫਲੂ ਨੂੰ ਪ੍ਰੀਵੈਂਟ ਕਰਨ ਦਾ, ਅਤੇ ਅੱਛਾ ਮੈਥਡ ਹੈਗਾ ਕਿਉਂਕਿ ਇਟ ਰੀਲੀ ਪ੍ਰੀਵੈਂਟਸ ਫਲੂ ਐਂਡ ਤੁਹਾਨੂੰ ਸੇਫ ਰੱਖ ਸਕਦੀ ਹੈ। ਪਲੱਸ ਅਗਰ ਫਿਰ ਵੀ ਤੁਹਾਨੂੰ ਹੋ ਜਾਂਦਾ ਤਾਂ ਤੁਸੀਂ ਆਪਣੇ ਡਾਕਟਰ ਨੂੰ ਜਲਦੀ ਮਿਲਾਂ, ਜਿੰਨਾ ਕਿ ਲੇਟ, ਕਿਉਂਕਿ ਐਸਥਮਾ ਪੇਸ਼ੈਂਟਸ ਜ਼ਿਆਦਾ ਕੰਪਲੀਕੇਟ ਹੋ ਸਕਦੇ ਹਨ ਰੈਗੂਲਰ ਪੇਸ਼ੈਂਟ ਤੋਂ, ਅਤੇ ਨਿਮੋਨੀਆ ਦਾ ਰਿਸਕ ਵੀ ਜ਼ਿਆਦਾ ਹੈਗਾ ਜੀ। ਸੋ ਮੈਂ ਇਹੀ ਡਾਕਟਰ ਬੱਤਰਾ ਦੇ ਪੁਆਇੰਟ ਦੇ ਨੂੰ ਫਿਰ ਤੋਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ ਕਿ ਆਪਾਂ ਕਈ ਵਾਰ ਆਪਣੀ ਕਮਿਊਨਿਟੀ ਵਿੱਚ ਕੀ ਹੁੰਦਾ ਕਿ ਆਪਾਂ ਡਾਕਟਰ ਫੈਮਿਲੀ ਡਾਕਟਰ ਨੂੰ ਵਿਜ਼ਿਟ ਨਹੀਂ ਕਰਨਾ ਚਾਹੁੰਦੇ ਕਿਉਂਕਿ ਆਪਾਂ ਨੂੰ ਹੁੰਦਾ ਕਿ ਆਪਾਂ ਮੇ ਬੀ ਆਪਾਂ 2 ਘੰਟੇ ਵੇਟ ਕਰਨੀ ਪਊਗੀ, ਘੰਟਾ ਵੇਟ ਕਰਨੀ ਪਊਗੀ, ਰਾਈਟ? ਆਪਾਂ ਇਸ ਗੱਲਾਂ ਕਰਕੇ ਆਪਣੀ ਸਿਹਤ ਨੂੰ ਡੇਂਜਰ ਦੇ ਵਿੱਚ ਪਾਉਂਦੇ ਹੈਗੇ ਹਾਂ। ਸੋ ਆਪਾਂ ਇਸ ਗੱਲ ਤੋਂ ਨਹੀਂ ਕਤਰਾਉਣਾ ਹੈਗਾ ਕਿ ਸਾਨੂੰ 1 ਘੰਟਾ 2 ਘੰਟੇ 3 ਘੰਟੇ ਵੇਟ ਕਰਨੀ ਪਊਗੀ। ਜਦੋਂ ਤੁਸੀਂ ਬਿਮਾਰ ਹੈਗੇ ਹੋ, ਫੀਲ ਵੈਲ ਨਹੀਂ ਕਰ ਰਹੇ ਹੈਗੇ, ਪਲੀਜ਼ ਉਸਨੂੰ ਇਗਨੋਰ ਨਹੀਂ ਕਰੋ। ਡਾਕਟਰ 'ਤੇ ਜਾਣ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਹੈਗੇ ਨੇ। ਸੋ ਜਿਹੜੇ ਕੰਪਲੀਕੇਸ਼ਨਸ ਹੁੰਦੀਆਂ ਨੇ, ਕਿਉਂਕਿ ਮੈਂ ਪਰਸਨਲੀ ਲਾਈਕ ਯੂ ਨੋ ਫੈਮਿਲੀ ਮੈਂਬਰਸ ਦੇ ਨਾਲ ਫੇਸ ਕੀਤਾ ਹੈਗਾ ਕਿ ਜਿਹੜੇ ਫਲੂ ਸੀਗਾ ਉਹ ਕੰਪਲੀਕੇਟ ਹੋ ਗਿਆ, ਨਿਮੋਨੀਆ ਦੇ ਵਿੱਚ ਕਨਵਰਟ ਹੋ ਗਿਆ, ਰਾਈਟ? ਇੱਕ ਕਿਸ ਤਰ੍ਹਾਂ ਦੇ ਸਿਮਟਮਸ ਦੇਖ ਕੇ ਤੁਹਾਨੂੰ ਤੁਸੀਂ ਦੱਸਣਾ ਚਾਹੋਗੇ ਕਿ ਉਹ ਬੰਦੇ ਨੂੰ ਇਮੀਡੀਏਟ ਹੈਲਪ ਦੀ ਜ਼ਰੂਰਤ ਹੈਗੀ ਆ? ਜ਼ਰੂਰ। ਸੋ ਜਦੋਂ ਪੇਸ਼ੈਂਟ ਬਿਮਾਰ ਹੁੰਦਾ ਹੈ ਤਾਂ ਕਾਮਨ ਚੀਜ਼ਾਂ ਕਾਮਨ ਰਹਿੰਦੀਆਂ, ਲਾਈਕ ਘਰੇਲੂ ਦਵਾਈਆਂ ਜਿਹੜਾ ਪੇਸ਼ੈਂਟ ਕੋਸ਼ਿਸ਼ ਕਰਦਾ, ਪਰ ਕੁਝ ਚੀਜ਼ਾਂ ਲੰਬੇ ਟਾਈਮ ਨਾਲ ਚੱਲਦੀਆਂ, ਲਾਈਕ ਹਾਈਡਰੇਸ਼ਨ, ਫਲੂਇਡ। ਕਈ ਵਾਰ ਲੋਕ ਬਿਮਾਰ ਹੁੰਦੇ ਨੇ ਅਤੇ ਦੇ ਆਰ ਨੋਟ ਏਬਲ ਟੂ ਈਟ, ਖਾ ਨਹੀਂ ਪਾਉਂਦੇ, ਪੀ ਨਹੀਂ ਪਾਉਂਦੇ, ਐਂਡ ਦੈਟ ਆਲਸੋ ਕੰਪਲੀਕੇਟ ਪਿਕਚਰ। ਦੂਸਰੀ ਪ੍ਰੋਬਲਮ ਟੈਂਪਰੇਚਰ, ਸਮਟਾਈਮ ਇਟ ਇਜ਼ ਅਨਕੰਟਰੋਲਡ ਬੱਚਿਆਂ 'ਚ, ਖਾਸ ਕਰ ਉਹਨਾਂ ਨੂੰ ਫੈਬਰਾਈਲ ਸੀਜ਼ਰ ਹੋ ਸਕਦਾ, ਨਿਮੋਨੀਆ ਹੋ ਸਕਦਾ। ਬਟ ਯੂਜਲੀ ਜਬ ਪੇਸ਼ੈਂਟ ਪ੍ਰਜੈਂਟ ਕਰਦਾ ਐਂਡ ਦੈਨ ਸਿਕ ਲੱਗਦਾ, ਹਾਈ ਟੈਂਪਰੇਚਰ, ਕਈ ਵਾਰ ਉਹਨਾਂ ਨੂੰ ਬਲਗਮ ਹੁੰਦੀ ਹੈ ਜਿਸ ਨੂੰ ਸਪੂਟਮ ਵੀ ਬੋਲਦੇ ਨੇ, ਕਈ ਵਾਰ ਉਹਨਾਂ ਨੂੰ ਬਾਡੀ ਏਕਸ ਬਹੁਤ ਜ਼ਿਆਦਾ ਹੁੰਦੇ ਨੇ, ਉਹਨਾਂ ਦੀ ਆਕਸੀਜਨ ਸੈਚੂਰੇਸ਼ਨ ਗਿਰ ਸਕਦੀ ਹੈ, ਉਹਨਾਂ ਨੂੰ ਅਨਈਜ਼ੀ ਫੀਲਿੰਗ ਹੋ ਸਕਦੀ ਹੈ। ਸੋ ਉਹਨਾਂ ਦੀ ਹਾਈਡਰੇਸ਼ਨ ਸਟੇਟਸ ਦੇਖ ਕੇ ਡਾਕਟਰ ਅਸੈਸ ਕਰਦਾ। ਸੋ ਦੇ ਆਰ ਡਿਫਰੈਂਟ ਵੇਜ਼ ਜਿਸ ਤਰ੍ਹਾਂ ਅਸੀਂ ਅਸੈਸ ਕਰਦੇ ਹਾਂ ਅਤੇ ਡਿਸਾਈਡ ਕਰਦੇ ਹਾਂ ਕਿ ਇਸ ਪੇਸ਼ੈਂਟ ਨੂੰ ਅਗਰ ਅੱਗੇ ਹੈਲਪ ਚਾਹੀਦੀ ਹੈ, ਕਿਆ ਉਹ ਹੈਲਪ ਅਸੀਂ ਕਲੀਨਿਕ 'ਚ ਪ੍ਰੋਵਾਈਡ ਕਰ ਸਕਦੇ ਹਾਂ, ਜਾਂ ਅਗਰ ਪੇਸ਼ੈਂਟ ਜ਼ਿਆਦਾ ਕੰਪਲੀਕੇਟ ਹੈ ਤਾਂ ਉਸਨੂੰ ਹਸਪਤਾਲ ਭੇਜਣਾ ਪੈਂਦਾ। ਜੀ, ਥੈਂਕ ਯੂ ਡਾਕਟਰ ਬੱਤਰਾ। ਜੋ ਸੈਕਿੰਡ ਮੈਂ ਕੁਐਸਚਨ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਵੀ ਜਿਹੜਾ ਡਾਕਟਰ ਨੂੰ, ਮਤਲਬ ਕਿ ਤੁਸੀਂ ਆਲਰੇਡੀ ਵੀ ਵਧੀਆ ਆਨਸਰ ਦਿੱਤਾ ਹੈਗਾ ਵੀ ਕਿਉਂ ਇੰਪੋਰਟੈਂਟ ਹੈਗਾ ਡਾਕਟਰ ਨੂੰ ਮਿਲਣਾ, ਅਤੇ ਫਿਰ ਜਿਹੜਾ ਟ੍ਰੀਟਮੈਂਟ ਹੈਗਾ ਵਾ,
ਇਹਦੇ ਟ੍ਰੀਟਮੈਂਟ ਕੀ ਹੁੰਦਾ ਹੈਗਾ ਵਾ? ਕਈ ਵਾਰ ਆਪਾਂ ਕੰਪਲੇਨ ਕਰਦੇ ਹਾਂ ਕਿ ਅਸੀਂ ਡਾਕਟਰ ਕੋਲ ਗਏ ਸੀ ਅਤੇ ਡਾਕਟਰ ਨੇ ਸਾਨੂੰ ਦਵਾਈ ਨਹੀਂ ਦਿੱਤੀ, ਕਈ ਵਾਰ ਤਾਂ ਮੈਂ ਬਿਲੀਵ ਕਰਦੀ ਹਾਂ ਕਿ ਉਹ ਸੂਡੋ ਇਫੈਕਟ ਹੁੰਦਾ ਹੈਗਾ ਵਾ ਕਈ ਵਾਰ ਦਵਾਈ ਦਾ। ਤੁਸੀਂ ਇਸ ਦੇ ਬਾਰੇ ਕੀ ਕਹੋਗੇ? ਬਹੁਤ ਅੱਛਾ ਕੁਐਸਚਨ ਹੈ ਤੁਹਾਡਾ। ਇਹ ਕਈ ਵਾਰ ਕੰਪਲੇਂਟ ਆਉਂਦੀ ਹੈ ਜਾਂ ਕਈ ਵਾਰ ਇੱਕ ਸੋਚ ਜਿਹੜੀ ਡਾਕਟਰ ਦੀ ਆਉਂਦੀ ਹੈ ਉਸਦੀ ਪੇਸ਼ੈਂਟ ਨਾਲ ਮੈਚ ਨਹੀਂ ਕਰਦੀ, ਕਿਉਂਕਿ ਪੇਸ਼ੈਂਟ ਇੱਕ ਐਕਸਪੈਕਟੇਸ਼ਨ ਨਾਲ ਆਉਂਦਾ ਕਿ ਅਗਰ ਉਹ ਡਾਕਟਰ ਦੇ ਆਫਿਸ ਆਇਆ ਥੋੜ੍ਹਾ ਵੇਟ ਵੀ ਕੀਤਾ ਐਂਡ ਉਸਨੂੰ ਐਂਟੀਬਾਇਓਟਿਕ ਮਿਲਣੀ ਚਾਹੀਦੀ ਹੈ ਜਾਂ ਉਸਨੂੰ ਕੋਈ ਦਵਾਈ ਮਿਲਣੀ ਚਾਹੀਦੀ ਹੈ। ਬਟ ਫਲੂ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਬਹੁਤ ਸਪੋਰਟਿਵ ਔਰ ਸਿਮਟੋਮੈਟਿਕ ਹੈ, ਮਤਲਬ ਜਿਸ ਤਰ੍ਹਾਂ ਦੇ ਤੁਹਾਡੇ ਸਿਮਟਮਸ ਹੈਗੇ ਡਿਪੈਂਡਿੰਗ ਤੁਹਾਡੀ ਇਲਨੈਸ ਕਿੰਨੀ ਹੈਗੀ, ਤੁਹਾਡਾ ਇਗਜ਼ਾਮ ਕਿਸ ਤਰ੍ਹਾਂ ਹੈਗਾ, ਤੁਸੀਂ ਕਿਹੜੀ ਹਿਸਟਰੀ ਡਾਕਟਰ ਨੂੰ ਦਿੱਤੀ ਹੈ, ਉਹ ਬਹੁਤ ਇੰਪੋਰਟੈਂਟ ਪਲੇ ਕਰਦਾ ਇਸ ਪਿਕਚਰ ਕਿ ਤੁਹਾਡੀ ਹਿਸਟਰੀ ਕੰਪਲੀਟ ਹੈ ਕਿ ਕਦੋਂ ਸ਼ੁਰੂ ਹੋਇਆ, ਕੈਸੇ ਹੋਇਆ, ਕੀ ਸਿਮਟਮਸ ਹਨ ਤੁਹਾਨੂੰ ਹੁਣ, ਅਤੇ ਇਗਜ਼ਾਮ ਵਿੱਚ ਡਾਕਟਰ ਨੂੰ ਕੀ ਮਿਲਦਾ। ਡਿਪੈਂਡਿੰਗ ਔਨ ਦੈਟ ਜ਼ਿਆਦਾਤਰ ਲੋਕਾਂ ਨੂੰ ਐਂਟੀਬਾਇਓਟਿਕ ਦੀ ਨੀਡ ਨਹੀਂ ਲੱਗਦੀ, ਕਿਉਂਕਿ ਜ਼ਿਆਦਾਤਰ ਇਹ ਖੁਦ ਹੀ ਸੈਲਫ ਲਿਮਿਟਡ ਡਿਜ਼ੀਜ਼ ਹੈ, ਥੋੜ੍ਹੇ ਦਿਨਾਂ ਵਿੱਚ ਯੂਜਲੀ ਚਲਾ ਜਾਂਦਾ। ਜਿਹੜਾ ਪੇਸ਼ੈਂਟ ਫਲੂ ਨਾਲ ਸਡਨ ਸਿਮਟਮਸ ਨਾਲ ਪ੍ਰੈਜੈਂਟ ਕਰਦਾ ਯੂਜਲੀ ਉਸਨੂੰ ਐਕਸਪੋਜਰ 2 ਜਾਂ 3 ਦਿਨ ਪਹਿਲੇ ਹੁੰਦਾ, ਅਤੇ 1 ਦਿਨ ਪਹਿਲਾਂ ਜਾਂ ਸੇਮ ਡੇ ਟੂ 5 ਡੇਜ਼ ਉਹ ਦੂਜਿਆਂ ਨੂੰ ਇਨਫੈਕਟਿਵ ਹੈ, ਇਸਨੂੰ ਵਾਇਰਲ ਸ਼ੈਡਿੰਗ ਬੋਲਦੇ। ਅਤੇ ਇਸਦੇ ਇਲਾਵਾ ਖਾਂਸੀ ਇਸ ਵਿੱਚ ਥੋੜ੍ਹੀ ਲੰਬੀ ਚੱਲਦੀ ਹੈ, ਯੂਜਲੀ 2 ਜਾਂ 3 ਹਫ਼ਤੇ 'ਚ ਲੋਕਾਂ ਦੀ ਖਾਂਸੀ ਚਲੀ ਜਾਂਦੀ ਹੈ। ਪਰ ਕਈ ਵਾਰ ਲੋਕਾਂ ਦੀ ਐਕਸਪੈਕਟੇਸ਼ਨ ਹੁੰਦੀ ਹੈ ਕਿ ਯੂਨੋ ਮੈਨੂੰ ਐਂਟੀਬਾਇਓਟਿਕ ਨਾਲ ਹੀ ਬੈਟਰ ਇੰਪਰੂਵਮੈਂਟ ਆਉਂਦਾ ਹੈ। ਵੀ ਐਸ ਡਾਕਟਰ ਡਿਫਰ, ਅਸੀਂ ਇਸ ਤੋਂ ਅਲੱਗ ਜਾਂਦੇ ਹਾਂ, ਕਿਉਂਕਿ ਅਗਰ ਤੁਸੀਂ ਹਰ ਵਾਰ ਐਂਟੀਬਾਇਓਟਿਕ ਲਓਗੇ ਤਾਂ ਤੁਹਾਡੇ ਇਮਿਊਨ ਸਿਸਟਮ ਵਾਸਤੇ ਵੀ ਤੁਹਾਡੀ ਬੋਡੀ ਵਾਸਤੇ ਇਟਸ ਨੋਟ ਗੁੱਡ, ਪਲੱਸ ਐਂਟੀਬਾਇਓਟਿਕ ਰੈਜ਼ਿਸਟੈਂਸ ਬਿਲਡ ਅਪ ਹੋ ਜਾਏਗਾ ਵਿਚ ਇਜ਼ ਨੋਟ ਗੁੱਡ ਫੋਰ ਦ ਕਮਿਊਨਿਟੀ। ਜੀ, ਆਪਾਂ ਉਸ ਦੇ ਇਹ ਵੀ ਇੰਪੋਰਟੈਂਟ ਟੋਪਿਕ ਹੈਗਾ, ਅਗਰ ਆਪਾਂ ਨੂੰ ਅੱਜ ਟਾਈਮ ਹੋਇਆ ਤਾਂ ਆਪਾਂ ਜ਼ਰੂਰ ਇਸ ਟੋਪਿਕ ਨੂੰ ਟੱਚ ਕਰਾਂਗੇ। ਮੇਰੇ ਕੋਲ 2 ਫੋਨ ਕਾਲਸ ਨੇ ਜੋ ਕਿ ਮੈਂ ਲੈਣਾ ਚਾਹਾਂਗੀ। ਹਾਂਜੀ, ਯੂਰ ਹੈਲਥ ਟੀਵੀ ਸ਼ੋਅ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਮੈਂ ਆਪਣਾ ਸ਼ੋਅ ਮਤਲਬ ਦੇਖ ਰਿਹਾ ਸੀਗਾ ਜੀ, ਤੇ ਥੈਂਕ ਯੂ, ਬਹੁਤ ਵਧੀਆ ਜਾਨੀ ਕਿ ਤੁਹਾਡਾ ਟੌਪਿਕ ਆ ਅਵੇਅਰਨੈਸ ਆ ਫਲੂ ਸ਼ਾਟ ਬਾਰੇ ਵੀ ਡਾਕਟਰ ਬਤਰਾ ਜਿਹੜੇ ਆ। ਮੈਂ ਇੱਕ ਹੀ ਕਹੂੰਗਾ ਕਿ ਡਾਕਟਰ ਬਤਰਾ ਮਤਲਬ ਪੇਸ਼ੈਂਟ ਨੂੰ ਦੇਖ ਕੇ ਮਤਲਬ ਬਹੁਤ ਸੀਰੀਅਸ ਆ, ਉਹਨੂੰ ਚੈੱਕ ਕਰਦੇ ਆ। ਦੂਜਾ ਇਹਨਾਂ ਦੀ ਜਿਹੜੀ ਸਰਵਿਸ ਆ ਪੇਸ਼ੈਂਟ ਨੂੰ ਚੈੱਕ ਕਰਨ ਦੀ ਜੀ, ਉਹ ਬਹੁਤ ਜਿੰਨੀ ਮੈਂ ਬੈਸਟ ਕਹਿ ਦਵਾਂ ਉਨੀ ਥੋੜ੍ਹੀ ਆ। ਥੈਂਕ ਯੂ ਲੱਗ ਰਿਹਾ ਕਿ ਤੁਸੀਂ ਡਾਕਟਰ ਬਤਰਾ ਦੇ ਪੇਸ਼ੈਂਟ ਦੇ ਫੈਨ ਹੈਗੇ ਹੋ। ਸੋ ਵੀ ਡੂ ਰੀਅਲੀ ਅਪਰੀਸ਼ੀਏਟ ਜਿਹੜੇ ਫੈਮਿਲੀ ਡਾਕਟਰਸ ਆਪਣੇ ਪੇਸ਼ੈਂਟ ਦੀ ਪ੍ਰੋਪਰ ਕੇਅਰ ਕਰਦੇ ਆ, ਰਾਈਟ? ਸੋ ਵੀ ਰੀਅਲੀ ਡੂ ਅਪਰੀਸ਼ੀਏਟ ਦੈਮ ਐਂਡ ਦੇਅਰ ਸਰਵਿਸਿਜ਼ ਟੂ ਦ ਕਮਿਊਨਿਟੀ। ਸੋ ਹੈਪੀ ਵਿਦ ਡਾਕਟਰ ਬਤਰਾ। ਥੈਂਕ ਯੂ ਸੋ ਮਚ। ਓਕੇ ਜੀ, ਥੈਂਕ ਯੂ ਵੈਰੀ ਮਚ। ਹੈਲੋ, ਵੈਲਕਮ ਟੂ ਯੂਰ ਹੈਲਥ ਸ਼ੋਅ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਸ਼ੋ ਸੁਣਦਾ ਸੀਗਾ ਜੀ। ਦੈਟਸ ਵੈਰੀ ਗੁੱਡ, ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ ਆਪਣੇ ਹੈਲਥ ਬਾਰੇ। ਥੈਂਕ ਯੂ। ਪਰ ਤੁਸੀਂ ਇੰਟਰਨਲ, ਇੱਕ ਤਾਂ ਹੁੰਦੀ ਇੰਟਰਨਲ ਲਾਈਫ ਹੁੰਦੀ ਹੈ, ਇੱਕ ਆਊਟਰ ਲਾਈਫ ਹੁੰਦੀ ਹੈ। ਤੁਸੀਂ ਆਊਟਰ ਲਾਈਫ ਬਾਰੇ ਦੱਸ ਰਹੇ ਹੋ ਜੀ ਜੀ, ਇੰਟਰਨਲ ਲਾਈਫ ਦੇ ਬਾਰੇ ਨਹੀਂ ਦੱਸ ਰਹੇ ਵੀ ਜਿਹੜੇ ਬੰਦੇ ਖਾਂਦੇ ਪੀਂਦੇ ਨੇ। ਤੁਸੀਂ ਦੱਸ ਰਹੇ ਹੋ ਆਪਣੇ ਜੁਕਾਮ ਵਗੈਰਾ ਹੁੰਦਾ, ਫਲੂ ਹੁੰਦਾ ਵਾ, ਉਹ ਤਾਂ ਬਾਹਰੋਂ ਹੁੰਦਾ ਵਾ, ਆਊਟਰ ਲਾਈਕ ਆਊਟਰ ਲਾਈਫ, ਰਾਈਟ ਜੀ। ਹਵਾ ਗੰਦੀ ਆਉਂਦੀ ਆ ਉਹਦੇ ਨਾਲ ਆਪਣੇ ਵਾਇਰਸ ਹੋ ਜਾਂਦਾ ਵਾ। ਡਾਕਟਰ ਬਤਰਾ ਜੋ ਕਿ ਫੈਮਿਲੀ ਫਿਜ਼ੀਸ਼ੀਅਨ ਹੈਗੇ ਨੇ, ਬਹੁਤ ਵੈਲ ਕੁਆਲੀਫਾਈਡ ਹੈਗੇ ਨੇ, ਮੈਂ ਉਹਨਾਂ ਤੋਂ ਵੀ ਤੁਹਾਡੇ ਕੁਐਸਚਨ ਦਾ ਆਨਸਰ ਲਵਾਂਗੇ। ਤਿਆਰੀ ਕਰਕੇ ਆ ਕਰਨ ਫਿਰ, ਕੋਈ ਕਾਲਰ ਬਹੁਤ ਨੇ ਹਜੇ, ਇੰਟਰਨਲ ਲਾਈਫ ਦੇ ਬਾਰੇ, ਆਊਟਰ ਲਾਈਫ ਦੇ ਬਾਰੇ ਵੀ ਦੱਸੋ। ਸ਼ੋਰ ਸੋ ਆਈ ਥਿੰਕ ਜੋ ਉਹਨਾਂ ਦਾ ਕੁਐਸਚਨ ਸੀਗਾ ਕਿ ਇੰਟਰਨਲ ਜੋ ਅਤੇ ਐਕਸਟਰਨਲ ਲਾਈਫ ਦੀ ਗੱਲ ਕਰ ਰਿਹਾ ਕਿ ਉਹੀ ਆਪਣੀ ਮੈਂਟਲ ਹੈਲਥ, ਜੋ ਯੂ ਨੋ ਮੈਂਟਲ ਸਪਿਰਚੁਅਲ ਹੈਲਥ। ਬਟ ਅੱਜ ਜੋ ਆਪਣੇ ਟੀਵੀ ਸ਼ੋਅ ਦਾ ਟੋਪਿਕ ਹੈਗਾ ਵਾ ਉਹ ਇਨਫਲੂਐਂਜ਼ਾ ਅਤੇ ਫਲੂ ਹੈਗਾ ਵਾ। ਬਟ ਤੁਸੀਂ ਇੱਥੇ ਉਹਨੇ ਖਾਣੇ ਦੀ ਗੱਲ ਕੀਤੀ ਹੈਗੀ ਕਿ ਜੇ ਆਪਾਂ ਹੈਲਦੀ ਨਹੀਂ ਖਾਵਾਂਗੇ ਤਾਂ ਡੈਫੀਨੇਟਲੀ ਆਪਣੀ ਸਿਹਤ ਸਹੀ ਨਹੀਂ ਰਹੇਗੀ। ਕੁਇਕਲੀ ਤੁਸੀਂ ਉਹਨਾਂ ਦੇ ਕੁਐਸਚਨ ਦੇ ਉੱਤੇ ਕਮੈਂਟ ਕਰਨਾ ਚਾਹੋਗੇ?
मैं ये कहना चाहूँगा कि हेल्दी खाना तो वैसे ही बहुत ज़रूरी है जी। एक हेल्दी लाइफस्टाइल मेंटेन करना, रेगुलर एक्सरसाइज करना, पर अगर फ्लू दे अराउंड हेल्दी खाने फ्लूइड्स द सबसे इंपॉर्टेंट रोल है का खासकर यंग एज एंड ओल्ड एज के लोगों ने उन्होंने डिहाइड्रेशन की बहुत बड़ी प्रॉब्लम आती है एंड दैट ऑल्सो उन्होंने हस्पताल पहुँचा सकती है तो हाइड्रेशन इज़ वेरी वेरी इंपॉर्टेंट। दूसरा हेल्दी फ्रूट्स वेजिटेबल्स खाना वो तो तुहानू सारा करना ही पड़ेगा क्योंकि दैट इज़ जस्ट कीप्स यू हेल्दी जी। मैं भी थोड़े नाल अग्री कर दी हैगी है कि अपन खाना अगर आप इस तरीके ना खा सकते हैं कि बंदा जो तंदुरुस्त बंदा वा पर अगर गलत तरीके ना खावांगे वह बीमार पै सकता हैगा, पर एक बीमार बंदा सही खाना खाएगा मतलब कि अपना प्रॉपर ध्यान रखेगा डॉक्टर को ले जाएगा राइट वह ठीक हो सकता हैगा वा। सो डेफिनेटली अग्री कि जो आप खाना खाते हैं उसका अपनी सेहत के उत्ते बहुत वड्डा असर हुंदा हैगा वा, जो कि डॉक्टर बत्रा भी मेरे नाल अग्री करते हैगे ने। डॉक्टर बत्रा कि अगर तुम एक्सप्लेन कर रहे थे हाइड्रेशन कि किमें आपां नूं पता लगेगा कि आप वैल हाइड्रेटेड हैगे आ जां आपां नूं किन्ना पानी पीना चाहिए हैगा वा। गुड क्वेश्चन गगन। यूजली बच्चों च यू नो हमेशा मॉनिटर करना पैंदा है कि किन्ना तुसीं पानी दे रहे हो, पर अगर बच्चा डायपर पहनता है तो डायपर वेट डायपरस डिपेंडिंग ऑन द एज 8-10 डायपरस 6-8 डायपरस डिपेंडिंग ऑन द एज बच्चों से उस तरह तुम मोनीटर कर सकते हो कि यू आर गैटिंग दैट उतने डायपरस तुम्हें आ रहे हैं क्योंकि वो मोनीटर करना बहुत जरूरी है। एडल्ट एज देर इज़ नो सैट मात्रा कि इस टाइप का फ्लूइड पीना चाहिए, ज़्यादा पीना चाहिए कम पीना चाहिए, ना पानी कम ना बहुत ज़्यादा पीना चाहिए, पर 1.5 लीटर तो 2 लीटर अगर कोई आदमी पी रहा है सब टाइप के फ्लूइड्स उस चाय भी आँदी है कॉफ़ी भी है तो फ्लूइड भी आता है दैट इज़ स्टिल हैल्दी। एंड जो तुम फ्लू होंगे हो तो फीवर आता है, फीवर इच भी काफ़ी पानी का लॉस होंगे, खांसी नाल काफ़ी पानी का लॉस होंगे, स्वेटिंग नाल काफ़ी पानी का लॉस होंगे एंड दैन रेगूलर बाल मूवमेंट एंड यूरिन नाल तो लॉस होंदा ही है, तो सानू उस सारा रिप्लेनिश करना है। तो पेशेंट नू रियलाइज़ करना है कि जदों उन्हां नू फ्लू है हाई टेंपरेचर हैगा तो वो ज़्यादा पानी की मात्रा लूज़ कर रहे हैं, तो थोड़ा ज़्यादा पानी नू उन्हां नू एब्जॉर्ब करना उन्हां नू देना है तो सो दैट दे फील अ लिटल बैटर। थैंक यू डॉक्टर बत्रा। हुण मेरे एक ब्रेक लैन का टाइम हो गया हैगा तो ब्रेक लैन तो बाद आपां फिर इस फ्लू के टॉपिक के उत्ते होर इनफॉर्मेशन डॉक्टर बत्रा तो हासिल करांगे। मैं हुण इत्थे ब्रेक लैन लई थोड़ी मिनट इजाजत लैनी पै रही है, पर शॉर्टली ब्रेक तो बाद असीं तुहाडे नाल फिर तो जुड़ांगे।